ਵੀਡੀਓ ਬਣਾਉਂਦੇ ਆ
ਸ਼ੁਰੂਆਤ ਕੀਤੀ ਆਪਾਂ ਇੱਕ ਚੰਗੇ ਕੰਮ ਦੀ ਤੇ ਤੁਸੀਂ ਇਸ ਗੱਲ ਦੇ ਵਿੱਚ ਹਮੇਸ਼ਾ ਯਾਦ ਰੱਖੋਗੇ ਸਰਦਾਰ ਨੂੰ ਮੈਂ ਇੱਥੇ ਆਵਾਂ ਤੇ ਭਾਵੇਂ ਨਾ ਆਵਾਂ ਪਰ ਜਿਹੜੀ ਪਿੱਤ ਪੈ ਗਈ ਹੈ ਜਿਹੜੀ ਪਿੱਤ ਪੈ ਚੱਲੀ ਹੈ ਲੱਖ ਦਫ਼ਾ ਸਰਕਾਰ ਦੇ ਹੁਕਮ ਦੇ ਨਾਲ ਇਹ ਰਹਿੰਦੀ ਦੁਨੀਆਂ ਤੱਕ ਚੱਲੂਗੀ ਅਸੀਂ ਨਹੀਂ ਵੀ ਹੋਵਾਂਗੇ ਤਾਂ ਵੀ ਚੱਲੂਗੀ ਬਾਬਾ ਜੀ ਕਹਿੰਦੇ ਸਾਡੀ ਖੁਆਇਸ਼ ਸੀ ਜਿੱਦਾਂ ਸ਼ੁਰੂ ਹੋਵੇ ਪਰ ਰਸਤਾ ਨਹੀਂ ਸੀ ਮਿਲ ਰਿਹਾ ਜਾਂ ਜ਼ੁਬਾਨ ਨਹੀਂ ਸੀ ਇਜਾਜ਼ਤ ਦੇ ਰਹੀ ਕੋਈ ਤਰੀਕਾ ਨਹੀਂ ਸੀ ਲੱਭ ਰਿਹਾ ਉਹ ਮੇਰੇ ਘਰ ਸਰਕਾਰ ਨੇ ਮੇਰੇ ਤੋਂ ਕਹਾਉਣਾ ਸੀ ਤੇ ਕਹਾ ਦੇਣਾ ਮੈਂ ਰਵਾਂ ਤੇ ਭਾਵੇਂ ਨਾ ਰਵਾਂ ਪਰ ਤੁਸੀਂ ਇਹ ਜਿਹੜੀ ਪ੍ਰਕਿਰਤ ਪੈ ਚੱਲੀ ਹੈ ਉਹਦੇ ਰਾਹੀਂ ਤੁਸੀਂ ਮੈਨੂੰ ਜ਼ਿੰਦਗੀ ਭਰ ਯਾਦ ਰੱਖੋਗੇ ਇੱਕ ਦੇ ਕੋਈ ਕਲਾਕਾਰ ਆਇਆ ਸੀ ਤੇ ਉਹਨੇ ਸਾਡੇ ਪਿੰਡ ਦੇ ਵਿੱਚ ਕੰਮ ਸ਼ੁਰੂ ਕਰਵਾਇਆ ਸੀ ਰਾਜ਼ੀ ਖੁਸ਼ੀ ਰਹੋ ਤੁਸੀਂ ਮੇਰੇ ਖਿਆਲ 'ਚ 2 ਲੱਖ ਰੁਪਈਆ ਤੇ ਹੋ ਹੀ ਗਿਆ ਹਾਂਜੀ ਫਰਨੀਚਰ ਵੀ ਹੋ ਗਿਆ ਤੇ ਰੋਟੀ ਪਾਣੀ ਦਾ ਕੰਮ ਵੀ ਹੋ ਗਿਆ ਆਪਾਂ ਪੂਰੇ ਚਾਲ ਆ ਉਹਦੇ ਮਹਿੰਦੀ ਵਾਲੇ ਦਿਨ ਜਾਗੋ ਵੀ ਕੱਢਾਂਗੇ ਤੇ ਉਹਦੇ ਮਾਂ ਬਾਪ ਨੂੰ ਲੱਗੇ ਵੀ ਹਾਂ ਬਈ ਮੇਰੀ ਧੀ ਦਾ ਵਿਆਹ ਹੋਇਆ ਤੇ ਸਾਡੇ ਘਰ 'ਚ ਹੋਇਆ ਰਸਤਾ ਛੱਡ ਦੋ ਤਰ੍ਹਾਂ ਅੱਗੇ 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 ਬਣ ਕਸਮ ਰੱਬ ਦੀ ਕੁੰਡੇ ਟੁੱਟ ਗਿਆ ਸਾਰੀ ਬੰਦੇ ਮਾਇਆ ਤੈਨੂੰ ਕਸਮ ਲੱਗੇ ਹਾਲ ਸੁਣ ਲੈ ਹਰੀ ਤਾਂਬੇ ਦੀਆਂ ਤਾਰਾਂ ਨੇ ਤੇ ਤਾਂਬੇ ਤਾਰਾਂ ਨੇ ਤਾਂਬੇ ਦੀਆਂ ਤਾਰਾਂ ਨੇ ਜਗ ਭਾਵੇਂ ਲੱਖ ਵਸੀ ਜਗ ਭਾਵੇਂ ਬੰਦ ਕਰ ਅੱਖੀਆਂ ਨਜ਼ਰ ਤੋਂ ਕੀ ਲੈਣਾ ਤੂੰ ਮੋਤੀ ਤੂੰ ਮਸਜਿਦ ਤੋਂ ਕੀ ਲੈਣਾ ਤੂੰ ਘਰ ਵਾਲਾ ਦੇਖੀ ਤਾਂ ਘਰ ਤੋਂ ਕੀ ਲੈਣਾ ਜਿਸ ਘਰ ਦੇ ਵਿੱਚ ਯਾਰ ਵਸਦਾ ਉਹਨੇ ਉਹ ਖੁੱਲੀ ਮਹਿਲ ਮੰਗ ਲੈ ਕਸਮ ਰੱਬ ਦੀ ਨਾ ਰਹਿ ਪਾਵਾਂ
ਸਿੰਘ ਨੇ ਪੁੱਛਣੀ ਕਿ ਆਪਾਂ ਇੱਥੇ ਮੰਗਣ ਕੀ ਆਇਆ ਦਰਬਾਰ ਤੋਂ, ਜਦੋਂ ਪਹਿਲਾਂ ਬੇਨਤੀ ਕੀਤੀ ਸੀ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਜ਼ਮੀਨ, ਕੋਈ ਇੱਜ਼ਤ, ਕੋਈ ਸ਼ੋਹਰਤ, ਕੋਈ ਪੈਸਾ, ਕੋਈ ਧੇਲਾ, ਕੋਈ ਸਿਹਤ, ਕੋਈ ਜ਼ਿੰਦਗੀ, ਕੋਈ ਇੱਜ਼ਤ ਆਵਰੋ, ਇਹੀ ਮੰਗਦੇ ਨਾ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਨੌਕਰੀ, ਇਹੋ ਜਿਹੀ ਕਿਹੜੀ ਸੰਗਤ ਹੈ ਅੱਜ ਇੱਥੇ ਬੈਠੀ ਜਿਹੜੀ ਸਿਰਫ ਸਿਰਫ ਲੱਖ ਦਾ ਤਾਂ ਪੀਰ ਦਾ ਦੀਦਾਰ ਮੰਗਦੀ ਹੈ, ਦਰਸ਼ਨ ਮੰਗਦੀ ਹੈ। ਕਿਉਂ? ਸਾਡਾ ਪਤਾ ਕੀ ਹਾਲ ਹੈ, ਇੱਕ ਬੜੀ ਖੂਬਸੂਰਤ ਮਹਿੰਗੀ ਕਾਰ, ਲਗਜ਼ਰੀ ਕਾਰ ਜਿਹਦਾ ਕਰੋੜ ਡੇਢ ਕਰੋੜ ਰੁਪਏ ਦੀ, ਇੱਕ ਬੰਦਾ ਮੇਰੇ ਵਰਗਾ ਦੂਰੋਂ ਖੜਾ ਦੇਖੀ ਜਾਂਦਾ ਟਿਕਟ ਕੀ ਲਾ ਕੇ, ਇੰਝ ਕਰਕੇ ਇੱਕ ਬੰਦਾ ਹੋਰ ਆ ਗਿਆ, ਕਹਿੰਦਾ ਭਾਈ ਸਾਹਿਬ ਕੀ ਦੇਖਦੇ ਹੋ, ਕਹਿੰਦਾ ਭਾਜੀ ਕੀ ਦੇਖਦੇ ਹੋ, ਅੱਗੋਂ ਜਵਾਬ ਆਇਆ ਕਹਿੰਦਾ ਯਾਰ ਉਹ ਮੈਨੂੰ ਗੱਡੀ ਬਹੁਤ ਪਸੰਦ ਆ, ਗੱਡੀ ਗੱਡੀ ਬਹੁਤ ਪਸੰਦ ਆ। ਅੱਗੋਂ ਬੰਦਾ ਕਹਿੰਦਾ ਭਾਜੀ ਨੇੜੇ ਜਾ ਕੇ ਦੇਖ ਲਓ, ਦੂਰੋਂ ਕੋਈ ਵੇਖੀ ਜਾਂਦੇ, ਕਹਿੰਦਾ ਨਹੀਂ ਮੈਂ ਨੇੜੇ ਨਹੀਂ ਜਾ ਸਕਦਾ। ਕਿਉਂ ਨਹੀਂ ਜਾ ਸਕਦਾ? ਕਹਿੰਦਾ ਕਿਉਂਕਿ ਇਹਦੇ ਮਾਲਕ ਨਾਲ ਮੇਰੀ ਬਣਦੀ ਨਹੀਂ, ਬਣਦੀ ਨਹੀਂ। ਕਹਿੰਦਾ ਫੇਰ ਨਹੀਂ ਤੇਰਾ ਕੰਮ ਬਣਨਾ, ਫਿਰ ਗੱਡੀ ਦੇ ਵਿੱਚ ਬਿਠਾਉਣ ਤੇ ਦੂਰ ਦੀ ਗੱਲ, ਤੈਨੂੰ ਹੱਥ ਤੱਕ ਨਹੀਂ ਲਾਉਣ ਦੇਣਾ, ਇੰਜ ਕਰ ਮੈਂ ਤੈਨੂੰ ਜਾਂਦਾ ਜਾਂਦਾ ਇੱਕ ਸਲਾਹ ਦੇ ਦੇਣਾ, ਤੇਰਾ ਗੌਰ ਨਾ ਸੁਣੋ ਭਾਜੀ, ਮੈਂ ਜਾਂਦਾ ਜਾਂਦਾ ਤੈਨੂੰ ਇੱਕ ਸਲਾਹ ਦੇ ਦੇਣਾ। ਉਹ ਕਹਿੰਦਾ ਕੀ? ਕਹਿੰਦਾ ਗੱਡੀ ਦੀ ਯਾਰੀ ਛੱਡ ਦੇ, ਗੱਡੀ ਵਾਲੇ ਨਾਲ ਯਾਰੀ ਪਾ ਲੈ, ਜੇ ਗੱਡੀ ਵਾਲੇ ਨਾਲ ਯਾਰੀ ਪੈ ਗਈ ਨਾ ਤੇ ਗੱਡੀ ਵਾਲਾ ਵੀ ਤੇਰਾ ਤੇ ਗੱਡੀ ਵੀ ਤੇਰੀ, ਫਿਰ ਤੈਨੂੰ ਕੰਡਕਟਰ ਸੀਟ ਤੇ ਬਿਠਾ ਕੇ ਨਾ ਬਰਾਬਰ ਵਾਲੀ ਸੀਟ ਤੇ ਡਰਾਈਵ ਵੀ ਆਪ ਕਰੂਗਾ, ਤੈਨੂੰ ਫਿਕਰ ਨਹੀਂ ਰਹਿਣਾ ਕੋਈ ਵੀ, ਤੇਰੀ ਜ਼ਿੰਦਗੀ ਦਾ ਸਟੇਅਰਿੰਗ ਵੀ ਆਪ ਸੰਭਾਲੂ। ਕਿਉਂ? ਉਹ ਮਾਲਕ ਜੋ ਹੋਇਆ, ਕਸਮ ਰੱਬ ਦੀ ਨਾ ਰਹਿ ਪਾਵਾਂ।
ਔਰ ਇਸ਼ਕ ਤਾਂ ਜਦੋਂ ਵੀ ਹੁੰਦੀ ਹੈ ਦਿਲ ਨਾਲ ਹੁੰਦੀ ਹੈ, ਅਕਲ ਨਾਲ ਨਹੀਂ ਹੁੰਦਾ। ਪਿਆਰ ਜਦੋਂ ਵੀ ਹੁੰਦਾ ਦਿਲ ਨਾਲ ਹੁੰਦਾ, ਅਕਲ ਨਾਲ ਨਹੀਂ ਹੁੰਦਾ। ਅਕਲ ਨਾਲ ਸਜਣਾ ਵਪਾਰ ਹੁੰਦਾ ਹੈ, ਦਿਲ ਨਾਲ ਦੋਸਤ ਪਿਆਰ ਹੁੰਦਾ ਹੈ। ਬਿਜ਼ਨਸ ਦੇ ਵਿੱਚ ਦਿਲ ਆ ਜਾਵੇ ਨਾ, ਦਿਲ ਬਿਜ਼ਨਸ ਦੇ ਵਿੱਚ ਦਿਲ ਕੰਮ ਕਰਨ ਲੱਗਦੇ ਤਾਂ ਬਿਜ਼ਨਸ ਤੁਹਾਡਾ ਫੇਲ ਕਦੀ ਵਪਾਰ ਨਹੀਂ ਤੁਹਾਡਾ ਚੱਲ ਸਕਦਾ ਅਗਰ ਤੁਸੀਂ ਦਿਲ ਤੋਂ ਕੰਮ ਲਾਓਗੇ। ਵਪਾਰ ਦੇ ਵਿੱਚ ਕੰਮ ਲੈਣਾ ਪੈਣਾ ਅਕਲ ਤੋਂ, ਦਿਮਾਗ ਤੋਂ। ਜੇ ਬਿਜ਼ਨਸ ਦੇ ਵਿੱਚ ਦਿਲ ਆ ਗਿਆ ਤੇ ਬਿਜ਼ਨਸ ਫੇਲ, ਜੇ ਪਿਆਰ ਦੇ ਵਿੱਚ ਅਕਲ ਆ ਗਈ ਤਾਂ ਜ਼ਿੰਦਗੀ ਫੇਲ। ਲੰਬੀ ਦੂਰੀ ਤੈਅ ਕਰਨੇ ਮੇਂ ਵਕਤ ਲਗਤਾ ਹੈ, ਪਿਆਰ ਕਾ ਪਹਿਲਾ ਖਤਰ ਕਰਨੇ ਮੇਂ ਵਕਤ ਲਗਤਾ ਹੈ। ਵਾਲੇ ਗੋਟਿਆਂ ਵਾਲੇ
ਇੱਕਦਮ ਗੱਲ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਸਾਇੰਸ ਜੀ ਨੇ ਇੱਦਾਂ ਕਿਉਂ ਕਿਹਾ ਕਿ ਐਵੇਂ ਗੱਲ ਥੋੜ੍ਹੀ ਹੈ ਮਸਤਾਂ ਦੇ ਬੱਚੇ? ਜਵਾਬ ਦਿਲ ਨੇ ਜਵਾਬ ਦਿੱਤਾ ਕਿ ਸਾਇੰਸ ਜੀ ਇਸ ਕਰਕੇ ਬੋਲਿਆ ਕਿਉਂਕਿ ਉਹਨਾਂ ਦੇ ਸਿਰ 'ਤੇ ਵੀ ਖਸਮ ਬਚਿਆ, ਉਹਨਾਂ ਨੇ ਆਪਣੇ ਮਾਲਕ ਦੇ ਸਿਰ 'ਤੇ ਗੱਲ ਬੋਲੀ, ਆਪਣੇ ਖਸਮ ਦੇ ਸਿਰ 'ਤੇ ਗੱਲ ਬੋਲੀ। ਐਵੇਂ ਥੋੜ੍ਹੀ ਹੈ ਮਸਤਾਂ ਦੇ ਬੱਚੇ ਆ ਜਾਂਦੇ ਚਿੱਟਿਆਂ ਵਾਲੇ ਟੋਟਿਆਂ ਵਾਲੇ। ਚਲੋ ਦਰਵਾਜ਼ਾ ਖੁੱਲ੍ਹਾ, ਚਲੋ ਬਾਹਰ। ਇੱਕਦਮ ਗੱਲ ਕੋਈ ਕੀਤੀ ਦਿਮਾਗ 'ਚ ਆਇਆ, ਅਸੀਂ ਦੇਖੋ ਨਿਮ ਕੇ ਰਹਿਣਾ ਚਾਹੀਦਾ, ਜ਼ਰੂਰ ਗੱਲ ਆ, ਨਿਮ ਕੇ ਰਹਿਣਾ ਚਾਹੀਦਾ, ਨੀਂ ਮੈਂ ਸੁਗੋਰਾ ਹੋ ਨਿਮ ਕੇ ਰਹਿਣਾ ਚਾਹੀਦਾ। ਪਰ ਜਿਹੜੀ ਦਾਤ ਤੁਹਾਨੂੰ ਜਿੱਥੋਂ ਮਿਲਦੀ ਹੈ ਉਹ ਡੰਕ ਦੀ ਟੋਕ, ਪੂਰੇ ਡੰਕ ਦੀ ਚੋਟ 'ਤੇ ਗੱਲ ਬੋਲਣੀ ਚਾਹੀਦੀ ਹੈ ਕਿ ਮੈਨੂੰ ਇਹ ਦਾਤ ਇੱਥੋਂ ਮਿਲੀ ਹੈ ਅਤੇ ਮਿਲੀ ਹੈ। ਇਹ ਹੰਕਾਰ ਵਾਲੀ ਗੱਲ ਨਹੀਂ, ਮਾਣ ਵਾਲੀ ਗੱਲ ਹੈ। ਹੰਕਾਰ ਨਹੀਂ ਕਰਨਾ ਚਾਹੀਦਾ, ਪ੍ਰਾਊਡ ਕਰਨਾ ਚਾਹੀਦਾ ਕਿ ਹਾਂ ਮੇਰੇ ਦਾਦੇ ਨੇ, ਮੇਰੀ ਸਰਕਾਰ ਨੇ, ਮੇਰਾ ਸਾਈਂ ਨੇ ਮੈਨੂੰ ਆਹ ਦਾਤ ਬਖਸ਼ੀ ਹੈ। ਅਤੇ ਉੱਥੇ ਮੈਂ ਦੋ ਲਾਈਨਾਂ ਲਿਖੀਆਂ, ਜ਼ਰਾ ਧਿਆਨ ਦਿਓ। ਸਾਡੇ
Oh,
ਸਾਰੇ ਦਾ ਪਰਮਾਸ਼ਾ ਬਹੁਤ ਹੈ। ਹਾਂਜੀ ਬਾਬੇ ਬੁੱਲੇ ਨੇ ਸਿਖਾਇਆ ਸਾਨੂੰ ਉਸ ਤੋਂ ਬਾਅਦ ਫਿਰ ਚੰਗਲ ਮਾਛੀ ਬੜਾ ਹੋ ਗਿਆ ਗੁਰ ਨੱਚਣੇ ਦਾ ਦੱਸੋ ਕੀ ਸਬਬ ਹੋ ਗਿਆ।